SPF ਲੁਧਿਆਣਾ ਰੇਂਜ ਦੀ ਟੀਮ ਨੇ FIR ਰਜਿਸਟਰ ਕੀਤੀ ਜੀ ਪੁਲਿਸ ਸਟੇਸ਼ਨ SPF ਮੋਹਾਲੀ ਦੇ ਵਿੱਚ, ਔਰ ਉਸਦੀ ਤਫਤੀਸ਼ ਦੇ ਦੌਰਾਨ ਦੋ ਵਿਅਕਤੀ ਅਮਨਦੀਪ ਅਤੇ ਮਨਪ੍ਰੀਤ ਜਿਹੜੇ ਆ ਮੋਤੀਨਗਰ ਏਰੀਏ ਵਿੱਚ ਗ੍ਰਿਫਤਾਰ ਕੀਤੇ ਗਏ ਸੀ, ਜਿਨ੍ਹਾਂ ਕੋਲ 400 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ। ਫਰਦਰ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਹੈਰੋਇਨ ਇਹਨਾਂ ਨੂੰ ਇੱਕ ਗਗਨਦੀਪ ਨਾਂ ਦਾ ਮੁਲਜ਼ਮ, ਜੋ ਕਿ ਪੰਜਾਬ ਪੁਲਿਸ ਵਿੱਚ ਹੈੱਡ ਕੌਂਸਟੇਬਲ ਦੇ ਅਹੁਦੇ 'ਤੇ ਹੈ, ਔਰ ਉਹ ਇਸ ਵੇਲੇ ਮੁੱਖ ਮੁਨਸ਼ੀ ਸਦਰ ਖੰਨਾ ਵਿੱਚ ਲੱਗਾ ਹੋਇਆ ਸੀ, ਔਰ ਉੱਥੇ ਰਹਿ ਕੇ ਇਹ ਇਹਨਾਂ ਵਿਅਕਤੀਆਂ ਨੂੰ ਹੈਰੋਇਨ ਸਪਲਾਈ ਕਰਦਾ ਸੀਗਾ। ਇਸ ਨੂੰ ਇਹ ਜਿਹੜੀ ਹੈਰੋਇਨ ਹੈ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ ਦਿੱਲੀ ਤੋਂ ਉਹਨੂੰ ਮਿਲਦੀ ਸੀਗੀ, ਔਰ ਇਹ ਫਰਦਰ ਡਿਸਟ੍ਰੀਬਿਊਟ ਕਰਦਾ ਸੀਗਾ ਜੀ। ਇਹ ਵਿਅਕਤੀ ਇਸ ਨੂੰ ਵੇਚ ਕੇ ਪੈਸੇ ਕਮਾ ਕੇ ਆਪਣਾ ਸ਼ੇਅਰ ਰੱਖ ਕੇ ਪੈਸੇ ਵਾਪਸ ਗਗਨਦੀਪ ਨੂੰ ਭੇਜ ਦਿੰਦੇ ਸੀ, ਔਰ ਇਸ ਆਪਣੇ ਜ਼ਿੰਮੇਦਾਰ ਅਹੁਦੇ 'ਤੇ ਬੈਠਦਿਆਂ ਹੋਇਆਂ ਇਹ ਜੋ ਕੰਮ ਕਰ ਰਿਹਾ ਸੀਗਾ, ਇਹ 'ਤੇ ਅਸੀਂ ਕਾਰਵਾਈ ਕਰਦਿਆਂ ਹੋਇਆਂ ਇਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ 385 ਗ੍ਰਾਮ ਹੈਰੋਇਨ ਹੋਰ ਬਰਾਮਦ ਕੀਤੀ ਹੈ। ਸੋ ਇਹ ਟੋਟਲ ਜਿਹੜੀ ਹੈ 785 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਮਜੀਦ ਤਫਤੀਸ਼ ਅਜੇ ਜਾਰੀ ਹੈ। ਉਮੀਦ ਹੈ ਕਿ ਵੀ ਹੋਰ ਵੀ ਵਿਅਕਤੀ ਜਿਹੜੇ ਇਸ ਧੰਦੇ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਸੀ ਜਾਂ ਐਸੋਸੀਏਟਡ ਸੀ ਕਿਸੇ ਹੋਰ ਤਰੀਕੇ ਦੇ ਨਾਲ, ਉਹ ਵੀ ਗ੍ਰਿਫਤਾਰ ਕੀਤੇ ਗਏ। ਇਹ ਅਭੀ ਤੱਕ ਜੋ ਸਾਹਮਣੇ ਬਾਤ ਆਈ ਹੈ 6-7 ਮੰਥ ਸੇ ਕੰਮ ਕਰ ਰਿਹਾ, ਲੇਕਿਨ ਅਭੀ ਤਫਤੀਸ਼ ਕਰਕੇ ਹੀ ਹਮ ਅਸਰਟਨ ਕਰ ਪਾਏਗੇ ਕਿ ਵਾਕਿਆ ਇਹ ਕਿਤਨੇ ਸਮੇਂ ਸੇ ਕੰਮ ਕਰ ਰਿਹਾ ਹੈ, ਔਰ ਇਹ 2011 ਸੇ ਪੰਜਾਬ ਪੁਲਿਸ ਮੇਂ ਰਿਕਰੂਟਡ ਹੈ। ਦੇਖੀਏ ਯੇ ਤੋ ਅਭੀ ਤਫਤੀਸ਼ ਕੇ ਬਾਅਦ ਪਤਾ ਚਲੇਗਾ, ਆਫਟਰਨੂਨ ਮੇਂ ਇਸਕੀ ਗ੍ਰਿਫਤਾਰੀ ਹੋਈ ਹੈ, ਉਸਕੇ ਬਾਅਦ ਆਪ ਇਸਕੋ ਰਿਮਾਂਡ ਪੇ ਲੇਂਗੇ, ਰਿਮਾਂਡ ਮੇਂ ਲੇਨੇ ਕੇ ਬਾਅਦ ਡਿਟੇਲਡ ਇਨਵੈਸਟੀਗੇਸ਼ਨ ਮੇਂ ਹਮਕੋ ਯੇ ਸਾਰੀ ਬਾਤ ਸਾਹਮਣੇ।